ਤੇ ਹੈਲੋ ਗਾਇਸ, ਮੈਂ ਹਾਂ ਤੁਹਾਡਾ ਆਪਣਾ ਮਿਸਟਰ ਇੰਡੀਅਨ ਵੈਨਮ। ਤੇ ਅੱਜ ਆਪਾਂ 10 ਰੁਪਏ ਦੀ ਮਦਦ ਦੇ ਨਾਲ ਜਿਹੜਾ 10 ਰੁਪਏ ਦਾ ਬਲਬ ਆਂਦਾ ਇਹਦੀ ਮਦਦ ਦੇ ਨਾਲ ਅੱਜ ਆਪਾਂ ਬਣਾਵਾਂਗੇ ਇੱਕ ਪ੍ਰੋਜੈਕਟਰ। ਸਿਰਫ 10 ਰੁਪਏ ਦੀ ਮਦਦ ਦੇ ਨਾਲ। ਹਾਂ, ਤੁਸੀਂ ਸਹੀ ਸੁਣ ਰਹੇ ਹੋ, 10 ਰੁਪਏ ਦੀ ਮਦਦ ਦੇ ਨਾਲ ਆਪਾਂ ਪ੍ਰੋਜੈਕਟਰ ਬਣਾਵਾਂਗੇ। ਤੇ ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ, ਫਿਰ ਤੁਹਾਨੂੰ ਅੱਗੇ ਦੱਸਣੀ ਆ। ਆਹ ਹੈ ਜੀ ਸਭ ਤੋਂ ਮੇਨ ਪ੍ਰੋਸੈਸ ਬਲਬ ਤੋਂ ਪ੍ਰੋਜੈਕਟਰ ਬਣਾਉਣ ਦਾ। ਜਿਹੜੀ ਆ ਬਲਬ ਦੀ ਆ ਵਿੱਚੋਂ ਹੁੰਦੀ ਆ ਸਾਰੀ, ਤੇ ਆ ਪਿੱਛੋਂ ਬਲੈਕ ਬਲੈਕ ਜਿਹਾ ਇਹ ਅਸੀਂ ਸਾਰਾ ਬਾਹਰ ਕੱਢਣਾ। ਤੇ ਇਹ ਪਲੀਜ਼ ਜੇ ਤੁਸੀਂ ਘਰ 'ਚ ਟਰਾਈ ਕਰਦੇ ਹੋ ਤੇ ਧਿਆਨ ਨਾਲ ਕੱਢਿਓ। ਚਲੋ ਗਾਇਸ, ਇਹ ਦੇਖੋ ਜਿੱਦਾਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚੋਂ ਆਪਾਂ ਬਲੈਕ ਬਲੈਕ ਜਿਹਾ ਸਾਰਾ ਕੱਢਤਾ। ਹੁਣ ਇਹ ਵਿੱਚ ਵਾਲੀ ਜਿਹੜੀ ਦੀ ਤਾਰ ਹੈ ਇਹ ਹੁਣ ਕੱਢਣੀ ਹੈ, ਤੇ ਇਹ ਕੰਮ ਸਭ ਤੋਂ ਰਿਸਕੀ ਹੈ। ਤੇ ਇਹਨੂੰ ਗਾਇਸ ਧਿਆਨ ਨਾਲ ਹੀ ਕੱਢਣਾ। ਵਿੱਚ ਮਾਰ ਕੇ ਕੋਸ਼ਿਸ਼ ਕਰਾਂਗੇ ਕਿ ਬਾਹਰ ਆ ਜਾਏ। ਸਭ ਤੋਂ ਸਾਵਧਾਨ ਨਾਲ ਰਹੋ। ਚਲੋ ਗਾਇਸ, ਜਿੱਦਾਂ ਕਿ ਇਹ ਦੇਖੋ ਤੁਸੀਂ ਦੇਖ ਰਹੇ ਹੋ, ਸਾਡਾ ਬਲਬ ਖੋਖਲਾ ਹੋ ਗਿਆ ਅੰਦਰੋਂ ਪੂਰਾ ਹੀ। ਹੁਣ ਇਹਨੂੰ ਇੱਕਦਮ ਸੇਫਟੀ ਦੇ ਨਾਲ ਆਪਾਂ ਬਾਹਰ ਸੁੱਟ ਕੇ ਆਣਾ। ਹਾਂਜੀ ਗਾਇਸ, ਹੁਣ ਉਹਨਾਂ ਨੂੰ ਚਾਹੀਦਾ ਇੱਕ ਇਦਾਂ ਦਾ ਖਾਲੀ ਬਾਕਸ। ਇਹ ਦੇਖੋ, ਇੱਕ ਇਦਾਂ ਦਾ ਖਾਲੀ ਬਾਕਸ, ਇੱਕ ਬਲਬ ਜਿਹੜਾ ਆਪਾਂ ਹੁਣ ਕੱਟਿਆ, ਇੱਕ ਮਾਰਕਰ, ਇੱਕ ਕੈਂਚੀ ਤੇ ਇੱਕ ਆ ਬਲੇਡ। ਬਸ ਹੁਣ ਆਪਾਂ ਕੀ ਕਰਨਾ, ਬਾਕਸ ਹੈ, ਬਾਕਸ ਦੇ ਇਸ ਸਾਈਡ ਜਾਂ ਇਸ ਸਾਈਡ ਆਪਾਂ ਬਲਬ ਦਾ ਨਿਸ਼ਾਨ ਲਾ ਕੇ ਤੇ ਉਹਨਾਂ ਨਾਲ ਪਾਰਟ ਕੱਟ ਕਰ ਲਾਂਗੇ। ਤੇ ਚਲੋ ਤੁਸੀਂ ਦੇਖੋ। ਚਲੋ ਗਾਇਸ, ਇਹ ਦੇਖੋ ਜੀ, ਸਾਡਾ ਡੱਬਾ ਤਿਆਰ ਹੋ ਗਿਆ। ਇਹਨੂੰ ਇਦਾਂ ਪੂਰਾ ਬਲਬ ਦੇ ਸ਼ੇਪ 'ਚ ਕੱਟ ਕਰਨਾ। ਹੁਣ ਅਗਲਾ ਕੰਮ ਕੀ ਹੈ, ਇਹਨੂੰ ਆਪਾਂ ਇੱਥੇ ਰੱਖ ਕੇ ਬਲਬ ਨੂੰ ਸੈਂਟਰ 'ਚ, ਤੇ ਇਹਨੂੰ ਇੱਥੇ ਤੇ ਇੱਥੇ ਫਿਕਸ ਕਰ ਦੇਣਾ। ਤੇ ਚਲੋ ਦੇਖਦੇ ਆ, ਤੇ ਚਲੋ ਕਰਦੇ ਇਹਨੂੰ ਫਿਕਸ। तो हेलो गाइस, जो हम प्रोजेक्टर बना रहे थे 10 रुपए वाला प्रोजेक्टर बल्ब की मदद से, वो दे ये देखो अब कंप्लीट है। ये हमारा प्रोजेक्टर हो गया तैयार। अब इसको चलाकर देखते हैं कि ये कैसा चलता है। चलो देखिए, मैं स्टूडियो की सभी लाइट ऑफ कर रहा हूँ। हेलो तो गाइस, अब हमने क्या करना है, ये जो हमारा प्रोजेक्टर ये बनाया हुआ है, इस पे पानी डालना है। ये हमारा प्रोजेक्टर फिर ही काम करेगा। तो हेलो गाइस, ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਆਪਾਂ ਜਿਹੜਾ ਪ੍ਰੋਜੈਕਟਰ ਬਣਾਇਆ 10 ਰੁਪਏ ਦੀ ਮਦਦ ਦੇ ਨਾਲ, ਉਹ ਕੰਮ ਕਰ ਰਿਹਾ। ਆਈ ਹੋਪ ਕਿ ਤੁਹਾਨੂੰ ਦਿਖਾਈ ਦੇ ਰਿਹਾ ਹੋਏ, ਕਿਉਂਕਿ ਮੈਂ ਲਾਈਟਾਂ ਲੂਟਾਂ ਸਾਰੀਆਂ ਬੰਦ ਕੀਤੀਆਂ। ਤੇ ਚਲੋ ਗਾਇਸ, ਦੇਖੋ ਤੁਸੀਂ ਇੰਜੋਏ ਕਰੋ। ਹੈਲੋ ਗਾਇਸ, ਜਿੱਦਾਂ ਕਿ ਤੁਸੀਂ ਹੁਣੇ ਦੇਖਿਆ, ਆਪਾਂ 10 ਰੁਪਏ ਦੀ ਮਦਦ ਦੇ ਨਾਲ ਇੱਕ ਪ੍ਰੋਜੈਕਟਰ ਬਣਾਇਆ, ਉਹ ਪ੍ਰੋਜੈਕਟਰ ਵਰਕ ਕੀਤਾ। ਇਹ ਪ੍ਰੋਜੈਕਟਰ ਤੁਹਾਡੇ ਸਾਹਮਣੇ, ਤੇ
ਇੱਦਾਂ ਦੀਆਂ ਵਧੀਆ ਵੀਡੀਓ ਦੇਖਣ ਨੂੰ ਮਿਸਟਰ ਇੰਡੀਅਨ ਵੈਨਮ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅਗਲੀ ਵੀਡੀਓ ਦੱਸੋ ਮੈਨੂੰ ਕਿਤੇ ਚਾਹੀਦੀ ਆ, ਜੀ ਚਾਹੀਦੀ ਐਲੀਫੈਂਟ ਟੂਥਪੇਸਟ ਤੇ ਆਪਾਂ ਅਗਲੀ ਵੀਡੀਓ ਐਲੀਫੈਂਟ ਟੂਥਪੇਸਟ ਤੇ ਲੈ ਕੇ ਆਵਾਂਗੇ। ਇੱਕ ਪਲੀਜ਼ ਪਿਆਰਾ ਜਿਹਾ ਨਾਲ ਕਮੈਂਟ ਕਰਕੇ ਦੱਸ ਦਿਓ ਐਲੀਫੈਂਟ ਟੂਥਪੇਸਟ ਤੇ ਵੀਡੀਓ ਚਾਹੀਦੀ ਆ ਜਾਂ ਨਹੀਂ ਚਾਹੀਦੀ। ਚਲੋ ਮਿਲਦੀ ਆ ਤੁਹਾਨੂੰ ਨੈਕਸਟ ਵੀਡੀਓ 'ਚ ਕਿਸੇ ਨਏ ਟੌਪਿਕ ਦੇ ਨਾਲ।